हाँ जी सत श्रीकाल जी सारिया नूं ते लो जी स्वागत है जी अज्ज दी अपनी एक नवी वीडियो दे विच। ते वीडियो मैं इस करके कह रहा क्योंकि बहुत ज़्यादा लेट स्टार्ट कर दिया मैं अज्ज वीडियो, ते एक रीज़न तो एडिटिंग कर दिया सीगा, मैं दो तीन वीडियो एडिट करने वालियां सीगियां ते उन्हां नूं एडिट करन दे बहुत टाइम लग गया। एक तो जिहड़ा वर्जन दे टायर चेंज कीते सीगे उंदी वीडियो सीगी, एक दो होर काम सी निक्के निक्के उन्हां दे चक्करां च वीडियो हो गई बहुत ज़्यादा लेट। ठीक है, पहले मैं कैंसल कर लगा सीगा, फिर मैं क्या नहीं कैंसल नहीं किया जा सकता क्योंकि विच जे काफ़ी टाइम तक अपने व्लॉग नहीं आए, इस करके कैंसल तो मैं कर नहीं सी सकदा। तो चलो देखते हैं कि बनता, इन्ना पता मैनूं भी वीडियो छोटी नहीं रहन दिंदा, 12 मिनट तो उत्ते ते टप ही जाऊगी, तो बाकी देखते हैं कोई ढंग का ही काम करांगे। ठीक है, तो सब नो पहला काम तो आ करते हैं, आप टायर चेंज करिए, डबल टायर जिहड़े ने ना नोवो नूं पा के देखते हैं लुक किदां दी आउंदी है, तो रखांगे भी हुण नोवो नूं ही क्योंकि कल वाले व्लॉग च आपां कीती सी गल इहदे ते कि टायर आपां चेंज कर दांगे इहनां दे। ठीक है, एक काम तो यह हैगा अपने को करना, तो दूजा कमेंट आ रहे थे 911 नूं लिफ्ट लाओ, तो उन्हें भी मैं कम करना सीगा। वैसे तो कल वाले ब्लॉग च भी तुहानूं मैं दसना सी पर कल वाले ब्लॉग च रह गया, तो मैं कहा चलो अज वाले च आपां कवर कर लांगे। तो इहदी ना लिफ्ट वाला वैसे तो कोई लम्मा चौड़ा चक्कर है नहीं गा, स्पेस वाधू इहदे विच, मेन प्रॉब्लम आउंदी है जिहड़ियां इत्थे दीआं लिंकां मन्नियां ने उहनां दे विच। ठीक है, क्योंकि मैं चाहुंदा वां कि न्यू होलैंड दीआं जिहड़ियां लिंकां ने ना आ, ठीक है, उड़ा सेम साइज मैं इत्थे 911 दा रखा, पर 911 दा हिस्सा ज़्यादा चौड़ा है आ जिहड़ा, तो इत्थे भी मैनूं कोई ना कोई जुगाड़ लाउणा पैणा, फिर जाके सेम इस साइज़ दीआं लिंकां इत्थे फिट होणगीआं। ठीक है, ये इहदे च प्रॉब्लम है, तो उस तो इलावा इहदे विच भी आपां इदां दी पावर सप्लाई देनी है, आ साइड ते वेखो निक्की जी लगी हुई है ना, इहदे नाल आपां कंप्यूटर किराए चला सकते हैं, जिहड़ियां अपनियां पंप वालियां तवियां ने उह वी चला सकते हैं, इहदे च आपां रिमोट ते अपना 6 चैनल यूज़ किया ही होया 911 च। तो बाकी कल वाले व्लॉग च आपां गल कीती सीगी ट्रालियां तो रिलेटड कि आपां ट्रालियां नूं दुबारे बनाने आ, मैनूं ट्रालियां दा जिहड़ा है सिस्टम सही नहीं लगदा, तो वह तुहानूं मैं विखा भी देना वैसे। ठीक है, तुसीं आप ही कंपेयर कर लिओ, ठीक है, इहदी मौके ते न्यू होलैंड दी हुक बहुत उच्ची लाई हुई मैं, झन्ना टिकाने की फिर भी ठीक है, भी तुसीं इन्हां नूं कंपेयर कर लो, जिहड़ी आह बाडी है ट्राली की बहुत ज़्यादा वड्डी है, इहना बस इन्नी कु होनी चाहिए सी, इन्नी कु, इन्नी छोटी, तो ट्राली की लंबाई भी जे इन्नी हुंदी ना मेरे हिसाब नाल बिल्कुल सही रहना सीगा जुगाड़। तो इस करके मैं सोचन दिया कि ट्रालियां आपां दुबारे बनावांगे, तो पर ना मौके ते मेरे दिमाग च एक प्लैन होर चलण दिया कि आपां ना एक ट्राली ते एक्सपैरिमेंट करके देखदे आं, इहनू पिछों कट के छोटा कर देने आपां ट्राली नू, इस ट्राली दे उत्ते ही ना थोड़ी जी निक्की ट्राली बना के देखदे आं, क्योंकि ट्राली की जिहड़ी चौड़ाई है वह तो मैनूं ठीक लगी है, इन्नी कु ही हुंदी आ नॉर्मल, भी चलो थोड़ी जी चौड़ी भी हो सकता होवे वध, पर बाली ज़्यादा चौड़ी नहीं, मैं कहिंदा वी ट्राली बहुत चौड़ी है। ठीक है, इस करके मैं सोच रहा सी कि नवीं ट्राली बनाउण नाल चंगा है कि आपां इहदे च थोड़ियां जिहियां मोडिफिकेशन कर लईए, तो एक तो आपां नूं जैक वाली ट्राली मिल जूगी बनी बनाई, ठीक है, तो दूजा मेहनत घट लगेगी, एक ट्राली भी करांगे मोडीफाई आपां, दूजी ट्राली फिर मैं देखांगा नवीं बनावांगा, क्योंकि टायरां दा साइज़ तो बिल्कुल सही लगता मैनूं। तो मुकदी गल इत्थे आ कि आपां एक बारी तो इस ट्राली ते एक्सपैरिमेंट करांगे, ठीक है, जे कामयाब हो गया चंगी गल है, ना होया फिर आपां नवीं ट्राली दुबारे बनावांगे। ठीक है, आ हिंदुस्तान की शो है, वैसे तो शो दे विच हजे काफ़ी मोडिफिकेशन होनियां ने, ठीक है, इन दे विच भी काफ़ी सुधार होने ने, बाकी वो आप कर लाँगे हौली हौली, कोई चक्कर नहीं गा, तो मौके पर मैं इंज नाली फाइल इन करता वा इंपोर्ट, तो उस तो बाद फिर साइज़ वगैरह सारा कुछ चैक करते हैं, देखते हैं किड्डा कु साइज़ रखना है। ठीक है, तो इंजन के नाल ट्रैक्टर की लुक किदां दी आ रही है वो सारा कुछ फिर देखते हैं आप। ठीक है मुंडियो, एक बार मैं इन ते काम करता वा, तो उस तो बाद फिर देखते हैं जे कट वड की हुणे ही स्टार्ट, तो हुणे ही कर दांगे क्योंकि मेरा काम इदा का ही है, मैनू यह कि छेती तो छेती ट्राली तैयार होवे ते आपां होर वीडियो शूट कर सकीए, उस दे नाल साथ टायर भी चेंज करने आ, इह ना भुल जाइए कि आपां, चलो पहला ना आपां टायर चेंज करते हैं, नाले टायर चेंज करके एक रील भी बना लाँगे, रील नहीं बनाई तो रील बनाने लई कोई टॉपिक भी कोई नहीं अज मेरे को। ठीक है, बाहर वीडियो शूट की नहीं गई तो अंदर वो ट्रैक्टर 3-4 दिन हो गए खड़िया, तो मैं एक बार मेज थोड़ा साफ कर दा वा, ट्रैक्टर सारे पासे रख दा वा, ठीक है, दो ही ट्रैक्टर रहनगे इत्थे, एक ट्राला रहूगा तो एक रील बनाने। लो वे मुंडियो, एक रील शूट करनी सी, माड़ी चंगी जी कर तो ली है, तो अर्जन नूं टायर आ गए बिल्कुल सही फिट,
ਵੀ ਅਰਜਨ ਦੇ ਫਿਟਿੰਗ ਬਿਲਕੁਲ ਓਕੇ ਆ। ਆਹ ਕਰੋ ਚੈੱਕ ਤੁਸੀਂ ਹੁਣ ਅਰਜਨ ਦੇ ਟਾਇਰ ਕਿੰਨੇ ਅੰਦਰ ਤੁਰ ਗਏ ਨੇ, ਠੀਕ ਹੈ। ਹੁਣ ਵੇਖਣ 'ਚ ਫਿਰ ਵੀ ਚਲੋ ਠੀਕ ਲੱਗਣ ਦਿਆ। ਅਤੇ ਉਸ ਦੇ ਨਾਲ ਹੀ ਇੱਧਰ ਦੇਖੋ ਇੱਕ ਟਰਾਲੀ ਦਾ ਹਾਲ ਕੀ ਕਰਦਾ ਮੈਂ, ਸਾਡਾ ਸੁਡਾ ਸਾਰੀਆਂ ਪੱਟਤੀਆਂ ਨੇ, ਵਿੱਚੋਂ ਟੁੱਟ ਵੀ ਗਈਆਂ ਕਿਉਂਕਿ ਫੈਬਰਿਕ ਕਲਾਈ ਹੋਈ ਸੀ, ਉਂਝ ਤਾਂ ਪਟੀਚਰ ਨਹੀਂ ਸੀ ਰਿਹਾ, ਅਤੇ ਫਿਰ ਮੈਨੂੰ ਜ਼ੋਰ ਲਾ ਕੇ ਤੋੜਨਾ ਹੀ ਪਿਆ। ਅਤੇ ਉਸ ਦੇ ਨਾਲ ਇੱਧਰਲੀ ਸਾਈਡ ਚੈੱਕ ਕਰੋ ਤੁਸੀਂ, ਹਿੰਦੁਸਤਾਨ ਹਿੰਦੁਸਤਾਨ ਦੇ ਵੀ ਕੰਮ ਚੱਲਣ ਦਿਆ ਜੰਗੀ ਪੱਧਰ 'ਤੇ, ਠੀਕ ਆ। ਅਤੇ ਵੇਖਣ 'ਚ ਤਾਂ ਐਂ ਲੱਗਣ ਦਿਆ ਬਸ ਟਰੈਕਟਰ ਰੇਡੀ ਆਪਣਾ, ਪਰ ਅਸਲ 'ਚ ਇਹਦੇ 'ਤੇ ਹਜੇ ਬਹੁਤ ਕੰਮ ਹੋਣ ਵਾਲਾ। ਇੱਥੇ ਮੈਂ ਹਿੰਦੁਸਤਾਨ ਦੀ ਰੀਅਲ ਫੋਟੋ ਵੇਖੀ ਹੈ, ਆਹ ਦੇਖੋ ਤੁਸੀਂ ਇਹਦੀ ਜਿਹੜੀ ਸ਼ੋਅ ਹੈ ਬਿਲਕੁਲ ਹੀ ਪਤਲੀ ਹੁੰਦੀ ਹੈ, ਅਤੇ ਪਿੱਛੇ ਟੈਂਕੀ ਵੇਖੋ ਬਿਲਕੁਲ ਛੋਟੀ ਜੀ, ਠੀਕ ਆ। ਲੰਬਾਈ ਕਿੰਨੀ ਹੈ ਟਰੇਟਰ ਦੀ, ਅਤੇ ਉਹਦੇ ਕੰਪੈਰੀਜ਼ਨ 'ਚ ਜੇ ਆਪਣਾ ਵੇਖੀਏ ਟਰੇਟਰ, ਅਤੇ ਸ਼ੋਅ ਵੀ ਬਹੁਤ ਮੋਟੀ ਹੈ, ਟੰਕੀ ਵੀ ਬਹੁਤ ਵੱਡੀ ਹੈ, ਲੰਬਾਈ ਵੀ ਘੱਟ ਹੈ। ਇਸ ਕਰਕੇ ਆਪਾਂ ਨੂੰ ਨਾ ਇੱਕ ਤਾਂ ਟੰਕੀ ਛੋਟੀ ਕਰਨੀ ਪੈਣੀ ਹੈ, ਠੀਕ ਹੈ। ਟੰਕੀ ਛੋਟੀ ਕਰਕੇ ਫਿਰ ਇੰਜਨ ਦੀ ਲੰਬਾਈ ਵਧੂਗੀ, ਚੌੜਾਈ ਵੀ ਥੋੜ੍ਹੀ ਜਿਹੀ ਵਧੂਗੀ, ਠੀਕ ਹੈ। ਹਜੇ ਨਿੱਕਾ ਨਿੱਕਾ ਯਾਨੀ ਕਿ ਕਾਫੀ ਕੰਮ ਹੈ ਇਹਦੇ ਵਿੱਚ ਕਰਨ ਵਾਲਾ, ਅਤੇ ਉਹ ਵੀ ਫਿਰ ਹੌਲੀ ਹੌਲੀ ਹੋਊਗਾ। ਬਾਕੀ ਮੈਂ ਤਾਂ ਇੱਕ ਵਾਰੀ ਦੇਖ ਰਿਹਾ ਸੀ ਵੀ ਇੰਜਨ ਕਿੱਦਾਂ ਦਾ ਲੱਗੂਗਾ ਇਹਦੇ ਥੱਲੇ, ਅਤੇ ਇੰਜਨ ਜਮ੍ਹਾਂ ਓਕੇ ਦੀ ਰਿਪੋਰਟ ਆ, ਬਿਲਕੁਲ ਓਕੇ ਆ, ਠੀਕ ਆ। ਅਤੇ ਇਹਨੂੰ ਹੁਣ ਇੱਕ ਵਾਰੀ ਇੱਥੇ ਸੇਵ ਕਰ ਦੇਣਾ ਮੈਂ, ਕਿਉਂਕਿ ਇਹਦੇ 'ਤੇ ਥੋੜ੍ਹਾ ਚਿਰ ਰੋਕ ਕੇ ਕੰਮ ਕਰਦੇ ਹਾਂ ਆਪਾਂ ਮੌਕੇ 'ਤੇ। ਹੁਣ ਇੱਕ ਵਾਰੀ ਮੈਂ ਟਰਾਲੀ ਦਾ ਦੇਖਣਾ ਸਿਸਟਮ ਕਿ ਟਰਾਲੀ ਨੂੰ ਕਿੰਨਾ ਛੋਟਾ ਕਰਨਾ, ਅਤੇ ਇਹਦੀ ਜਿਹੜੀ ਚੌੜਾਈ ਹੈ ਉਹ ਘਟਾਉਣੀ ਹੈ ਕਿ ਨਹੀਂ ਘਟਾਉਣੀ, ਕਿਉਂਕਿ ਨਾ ਮੌਕੇ 'ਤੇ ਤੁਸੀਂ ਦੇਖੋ ਟਾਇਰ ਜਿਹੜੇ ਨੇ ਉਹ ਬਾਹਰ ਨੂੰ ਨੇ ਕਾਫੀ, ਠੀਕ ਹੈ। ਆਹ ਦੇਖੋ ਟਾਇਰ ਬਾਹਰ ਨਿਕਲੇ ਹੋਏ ਨੇ, ਜੇ ਇਸ ਤੋਂ ਹੋਰ ਛੋਟੀ ਕਰਦਾ ਟਰਾਲੀ ਫਿਰ ਟਾਇਰ ਬਹੁਤ ਜ਼ਿਆਦਾ ਬਾਹਰ ਆ ਜਾਣੇ ਆ। ਇਸ ਕਰਕੇ ਮੈਨੂੰ ਲੱਗਣ ਦਿਆ ਜਾਂ ਤਾਂ ਸਿੰਗਲ ਟਾਇਰ ਕਰਦਾ ਮੈਂ, ਠੀਕ ਹੈ, ਇੱਕ ਇੱਕ ਟਾਇਰ ਕੱਢ ਦੇਵਾਂ, ਪਰ ਸਿੰਗਲ ਟਾਇਰ 'ਤੇ ਫਿਰ ਨਾ ਟਰਾਲੀ ਸਹੀ ਚੱਲਣੀ ਨਹੀਂ, ਕਿਉਂਕਿ ਟਾਇਰ ਇਹਨੂੰ ਪਤਲੇ ਨੇ, ਥੋੜ੍ਹੇ ਜਿਹੇ ਮੋਟੇ ਟਾਇਰ ਹੁੰਦੇ ਫਿਰ ਸਿੰਗਲ ਵੀ ਚਲਾ ਦੇਣੇ ਸੀ। ਬਾਕੀ ਚਲੋ ਜੇ ਲੋਡ ਪਈ ਤਾਂ ਆਪਾਂ ਪ੍ਰਿੰਟ ਵੀ ਕਰ ਸਕਦੇ ਹਾਂ, ਅਤੇ ਮੈਨੂੰ ਇਹ ਆ ਵੀ ਜਿੱਦਾਂ ਜ਼ਿਆਦਾ ਟਾਇਰ ਵੇਸਟ ਨਾ ਕਰਾਂ ਮੈਂ, ਫਿਲਾਮੈਂਟ ਵੇਸਟ ਨਾ ਕਰਾਂ, ਜਿੰਨੇ ਹੈਗੇ ਆ ਉਹਨਾਂ ਦਾ ਹੀ ਯੂਜ਼ ਕਰ ਲਈਏ ਵਧੀਆ ਤੰਗ ਤਰ੍ਹਾਂ। ਅਤੇ ਇਸ ਕਰਕੇ ਹੋ ਸਕਦਾ ਮੈਂ ਚੌੜਾਈ ਇਹਦੀ ਨਾ ਘਟਾਵਾਂ, ਪਰ ਜਿਹੜੀ ਨਵੀਂ ਟਰਾਲੀ ਆਪਾਂ ਬਣਾਉਣੀ ਹੈ ਉਹਦੀ ਫਿਰ ਚੌੜਾਈ ਥੋੜ੍ਹੀ ਜਿਹੀ ਘਟਾ ਲਾਂਗੇ। ਮੌਕੇ 'ਤੇ ਹੁਣ ਇੱਕ ਤਾਂ ਇਹਦੀ ਲੰਬਾਈ ਘਟਾਉਣੀ ਹੈ ਥੋੜ੍ਹੀ ਜਿਹੀ, ਠੀਕ ਆ, ਦੇਖਦਾ ਇੰਨੀ ਘਟਾ ਦਿੰਦਾ ਵਾਂ, ਅਤੇ ਉੱਚਾਈ 'ਤੇ ਆਪਾਂ ਛੋਟੀ ਕਰਨੀ ਹੋਈ ਹੈ ਟਰਾਲੀ ਦੀ, ਠੀਕ ਆ। ਅਤੇ ਉਹ ਸਾਰਾ ਕੰਮ ਹੋਊਗਾ ਇਹਦੇ ਵਿੱਚ ਜਦੋਂ ਆਪਾਂ ਆਪਣੀ ਟਰਾਲੀ ਡਿਜ਼ਾਇਨ ਕੀਤੀ ਸੀ ਨਾ, ਉੱਥੇ ਹੀ ਚੈੱਕ ਕਰਨਾ ਪਊਗਾ ਫਾਈਨਲ ਲੁੱਕ, ਉੱਥੇ ਆਪਾਂ ਨੂੰ ਪਤਾ ਲੱਗੂਗੀ ਕਿ ਟਰਾਲੀ ਵੇਖਣ 'ਚ ਕਿੱਦਾਂ ਦੀ ਲੱਗਦੀ ਹੈ। ਹੁਣ ਮੈਨੂੰ ਪਤਾ ਨਹੀਂ ਕਿ ਉਹ ਫਾਈਲ ਕਿੰਨੀ ਪੁਰਾਣੀ ਹੈ, ਕਿੱਥੇ ਆ, ਟਰੋਲੀ ਲਿਖਿਆ ਹੋਊਗਾ ਸ਼ਾਇਦ, ਟਰੋਲੀ ਇੱਥੇ ਕਿਤੇ ਨਹੀਂ ਲਿਖਿਆ, ਟਰੋਲੀ ਹੁੱਕ ਸਟੇਅਰਿੰਗ ਵੀਲ, ਨੈੱਟਵਰਕ ਵੀ ਹੈ ਨਹੀਂ ਗਾ, ਲੋਡ ਹੀ ਨਹੀਂ ਹੋਣ ਦਿਆ ਕੁਛ ਵੀ, ਟਰੋਲੀ ਆ ਲਿਖਿਆ ਤਾਂ ਹੋਇਆ ਟਰੋਲੀ 3 ਮਹੀਨੇ ਪਹਿਲਾਂ, ਸ਼ਾਇਦ ਇਹ ਹੀ ਹੋਣੀ ਚਾਹੀਦੀ ਫਾਈਲ। ਬਾਕੀ ਲੋਡ ਹੋ ਜਾਂਦਾ ਫਿਰ ਕਨਫਰਮ ਹੋ ਜਾਊ ਆਪਾਂ ਨੂੰ, ਆਸੇ ਪਾਸੇ ਦੇ ਲੋਡ ਹੋ ਗਏ ਨੇ, ਜਿਹੜਾ ਚਾਹੀਦਾ ਉਹ ਨਹੀਂ ਲੋਡ ਹੋਣ ਦਿਆ। ਵੇਖ ਲਓ ਹੋ ਜਾ। ਆਹ ਟਾਈਮ ਨੈੱਟਵਰਕ ਨਾ ਬਹੁਤ ਜ਼ਿਆਦਾ ਘੱਟ ਜਾਂਦਾ। ਲਓ ਵੀ ਆਈ ਹੈ ਟਰੋਲੀ ਆਪਣੀ, ਇਹਨੂੰ ਚੱਕੀਏ ਅਤੇ ਹੁਣ ਦੇਖਦੇ ਹਾਂ ਕੀ ਕੁਛ ਕਰ ਸਕਦੇ ਹਾਂ ਆਪਾਂ, ਕਿੰਨੀ ਛੋਟੀ ਕਰ ਸਕਦੇ ਹਾਂ, ਕੀ ਮੋਡੀਫਿਕੇਸ਼ਨਾਂ ਕਰ ਸਕਦੇ ਹਾਂ, ਅਤੇ ਮੱਥਾ ਮਾਰਦਾ ਮੈਂ। ਅਤੇ ਜਿਹੜੀ ਨਵੀਂ ਟਰਾਲੀ ਬਣਾਉਣੀ ਹੈ ਨਾ, ਜਿਹੜੀ ਵੀ ਨਵੀਂ ਟਰਾਲੀ ਬਣਾਵਾਂਗੇ ਉਹਦੀ ਵੀ ਚੇਸੀ ਆਪਾਂ ਥੱਲੋਂ ਸੇਮ ਹੀ ਰੱਖਾਂਗੇ, ਠੀਕ ਹੈ। ਚੇਸੀ ਦੇ ਵਿੱਚ ਕੋਈ ਚੇਂਜ ਨਹੀਂ ਕਰਦਾ ਮੈਂ, ਟਾਇਰ ਹੋ ਸਕਦਾ ਥੋੜ੍ਹੇ ਜਿਹੇ ਛੋਟੇ ਕਰਦਾ, ਲੰਬਾਈ ਘਟਾ ਦਾਂ, ਵੀ ਲੰਬਾਈ ਚੌੜਾਈ ਜਿਵੇਂ ਵੀ ਸੈਟਿੰਗ ਕਰਨੀ ਹੋਊਗੀ ਕਰ ਲਵਾਂਗਾ, ਪਰ ਚੇਸੀ ਦੇ ਵਿੱਚ ਕੋਈ ਚੇਂਜ ਨਹੀਂ ਲਿਆਉਂਦਾ। ਆਹ ਜਿਹੜਾ ਡਿਜ਼ਾਇਨ ਹੈ ਨਾ, ਆਹ ਜਿਹੜਾ ਇਹ ਸੇਮ ਹੀ ਰੱਖਾਂਗੇ ਆਪਾਂ, ਇਹ ਬਹੁਤ ਸਹੀ ਹੈ, ਠੀਕ ਹੈ। ਉਹ ਟਰਾਲੀ ਨੂੰ ਨਾ ਵੈਸੇ ਆਪਾਂ ਬਣਾਵਾਂਗੇ ਲਿਫਟ ਵਾਲਾ ਹੀ, ਠੀਕ ਹੈ, ਵੀ ਮੈਂ ਉਹਦੇ ਵਿੱਚ ਨਾ ਫੰਕਸ਼ਨ ਰੱਖਾਂਗਾ ਇੱਦਾਂ ਉੱਤੇ ਥੱਲੇ ਆਉਣ ਵਾਲਾ, ਜੈੱਕ ਦੇਖਾਂਗੇ ਇਨ ਫਿਊਚਰ, ਜੇ ਲਾਉਣਾ ਹੋਇਆ ਲਾ ਲਾਂਗੇ, ਜੇ ਨਾ ਵੀ ਲਾਉਣਾ ਹੋਇਆ ਤਾਂ ਵੀ ਚੱਲ ਜੂਗਾ ਕੋਈ ਚੱਕਰ ਨਹੀਂ, ਪਰ ਨਾ ਟਰਾਲੀ ਮੈਂ ਲਿਫਟ ਵਾਲੀ ਵੀ ਬਣਾਵਾਂਗੇ ਇੱਦਾਂ, ਠੀਕ ਆ। ਉਹਦੇ ਵਿੱਚ ਵੀ ਸੇਮ ਇਸੇ ਤਰੀਕੇ ਨਾਲ ਹੀ ਬਣੂਗੀ ਪੂਰੀ ਦੀ ਪੂਰੀ ਟਰਾਲੀ, ਸਿਰਫ ਫਰੇਮ ਛੋਟਾ ਹੋ ਜੂਗਾ, ਲੰਬਾਈ ਚੜਾਈ ਸਭ ਕੁਝ ਛੋਟਾ ਹੋ ਜੂ, ਟਾਇਰ ਵੀ ਦੇਖਾਂਗਾ ਮੈਂ ਥੋੜ੍ਹੇ ਜਿਹੇ ਛੋਟੇ ਪਾਵਾਂਗਾ ਉਹ ਟਰਾਲੀ ਨੂੰ, ਠੀਕ ਆ। ਫਿਲਹਾਲ ਤਾਂ ਇੱਕ ਵਾਰੀ ਇਹਨੂੰ ਮੋਡੀਫਾਈ ਕਰਾਂਗੇ ਆਪਾਂ ਮੌਕੇ 'ਤੇ। ਤੁਹਾਨੂੰ ਹੋ ਸਕਦਾ ਇੱਕ ਹਫ਼ਤਾ ਜਾਂ ਜ਼ਿਆਦਾ ਤੋਂ ਜ਼ਿਆਦਾ 2 ਹਫ਼ਤੇ ਕਿਸੇ ਟਰੈਕਟਰ 'ਤੇ ਪ੍ਰੋਪਰ ਕੰਮ ਵੇਖਣ ਨੂੰ ਨਾ ਮਿਲੇ। ਮੈਂ ਕੋਸ਼ਿਸ਼ ਕਰਾਂਗਾ ਕਿ ਇੰਪਲੀਮੈਂਟਾਂ 'ਤੇ ਥੋੜ੍ਹਾ ਥੋੜ੍ਹਾ ਕੰਮ ਕਰਾਂ, ਕਿਉਂਕਿ ਟਰੈਕਟਰ ਆਪਣੇ ਕੋਲ ਵਾਧੂ ਬਣੇ ਪਏ ਨੇ, ਠੀਕ ਆ। 2 ਆਹ ਬਣੇ ਪਏ ਨੇ 2 ਆਖੜੇ 4, 2 ਆਖੜੇ 6 ਅਤੇ 1 ਆਖੜਾ 7,
ਹੋਰ ਰਿਮੋਟ ਕੰਟਰੋਲ ਟਰੈਕਟਰ ਮੌਕੇ 'ਤੇ ਸੱਤ ਹੀ ਨੇ ਨਹੀਂ ਆ ਰਿਹਾ ਅੱਠ ਬਾਕੀ ਦੋ ਵੱਡੇ ਖੜ੍ਹੇ ਨੇ ਦਸ ਯਾਨੀ ਕਿ ਟਰੈਕਟਰ ਆਪਣੇ ਕੋਲ ਹੈਗੇ ਨੇ ਕਾਫੀ ਨੇ ਟਰੈਕਟਰ ਆਹ ਜੂਨੀਅਰ ਹੈਗਾ ਸੱਚ ਅਜੇ ਇਸ ਕਰਕੇ ਨਾ ਟਰੈਕਟਰਾਂ 'ਤੇ ਮੈਂ ਜ਼ਿਆਦਾ ਇੱਕ ਵਾਰੀ ਧਿਆਨ ਨਹੀਂ ਦਿੰਦਾ ਵੀ ਜਿੰਨੇ ਬਣੇ ਨੇ ਇਹਨਾਂ 'ਤੇ ਕੰਮ ਕਰਦੇ ਹਾਂ ਨਵੇਂ ਟਰੈਕਟਰ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ ਸਟੋਰੀ ਵਾਰ ਵਾਰ ਦੱਸਣ ਦੀ ਜ਼ਰੂਰਤ ਨਹੀਂ ਗੀ ਹਿੰਦੁਸਤਾਨ ਚੱਲਣ ਦਿਆ ਉਸ ਦੇ ਨਾਲ ਹੋੜ ਬਣਾਉਣਾ ਆਪਣੀ ਜਿਹੜੀ ਆ ਟਰਾਲੀ ਹੈ ਇਹਦਾ ਜੈੱਕ ਵੀ ਨਹੀਂ ਕੰਮ ਕਰਦਾ ਠੀਕ ਆ ਜੇ ਕਿਸੇ ਨੂੰ ਯਾਦ ਹੋਵੇ ਪੁਰਾਣੇ ਵਲੋਗਾਂ 'ਚ ਮੈਂ ਦੱਸਿਆ ਹੋਇਆ ਇਹਦਾ ਜੈੱਕ ਜਿਹੜਾ ਉਹ ਵਰਕ ਕਰਨਾ ਬੰਦ ਕਰ ਗਿਆ ਸੀਗਾ ਉਦੋਂ ਬਾਅਦ ਟਾਈਮ ਹੀ ਨਹੀਂ ਲੱਗਾ ਇਹਦੇ 'ਤੇ ਕੰਮ ਕਰਨ ਦਾ ਹੁਣ ਮੈਂ ਦੇਖਦਾ ਵਾਂ ਪ੍ਰਿੰਟਰ ਚਲਾ ਹੀ ਦਿੰਦਾ ਇੱਕ ਪ੍ਰਿੰਟਰ ਚਲਾ ਦਿੰਦਾ ਉਹ ਆ ਜਿਹੜਾ ਦੋਵੇਂ ਨਹੀਂ ਚਲਾਉਂਦੇ ਰਾਤ ਠੀਕ ਆ ਇੱਕ ਪ੍ਰਿੰਟਰ 'ਤੇ ਪ੍ਰਿੰਟ ਕਰਨਾ ਲਾ ਦਿੰਦਾ ਵਾਂ ਟਰਾਲੀ ਦੇ ਪਾਰਟ ਅਤੇ ਕੋਸ਼ਿਸ਼ ਕਰਾਂਗਾ ਸਵੇਰ ਤੱਕ ਪ੍ਰਿੰਟ ਹੋ ਗਏ ਅਤੇ ਆਪਾਂ ਅਸੈਂਬਲ ਕਰ ਦਾਂਗੇ ਟਰਾਲੀ ਲਓ ਵੀ ਮੁੰਡੇ ਉਹ ਇੱਥੇ ਟਾਈਮ ਚੈੱਕ ਕਰੋ ਤੁਸੀਂ ਵਿਖਾਉਂਦਿਆ 11:50 ਹੋ ਗਿਆ ਅਤੇ ਇੱਧਰ ਜੰਗੀ ਪੱਧਰ 'ਤੇ ਆਪਾਂ ਕੰਮ ਸ਼ੁਰੂ ਕਰਤਾ ਸੀ ਆਪਣੀ ਟਰਾਲੀ 'ਤੇ ਇੱਕ ਸਾਈਡ ਦਾ ਪਾਰਟ ਜਿਹੜਾ ਪ੍ਰਿੰਟ ਹੋ ਚੁੱਕਿਆ ਦੂਜਾ ਹੁਣ ਪ੍ਰਿੰਟ ਲਾ ਕੇ ਮੈਂ ਸੌਂ ਜਾਵਾਂਗਾ ਮੈਂ ਸਿਰਫ ਇਹੀ ਡਿੱਕਣ ਦਿਆ ਸੀਗਾ ਕਿ ਆਹ ਪ੍ਰਿੰਟ ਹੋਵੇ ਅਗਲਾ ਪ੍ਰਿੰਟ ਕਰਨਾ ਲਾਵਾਂ ਉਦੋਂ ਬਾਅਦ ਸੌਂਦੇ ਹਾਂ ਵੈਸੇ ਬਹੁਤ ਲੇਟ ਹੋ ਗਏ ਹਾਂ ਅਤੇ ਇੱਥੇ ਮੈਂ ਨੈਕਸਟ ਜਿਹੜੀ ਬਿਲਕੁਲ ਨਵੀਂ ਟਰਾਲੀ ਬਣਾਉਣੀ ਆ ਉਹਦੇ 'ਤੇ ਵੀ ਕੰਮ ਸ਼ੁਰੂ ਕਰਤਾ ਸੀ ਆ ਦੇਖੋ ਇਹਦਾ ਫਰੇਮ ਥੋੜ੍ਹਾ ਚੇਂਜ ਆ ਟਾਇਰ ਵੀ ਛੋਟੇ ਕੀਤੇ ਨੇ ਬਾਕੀ ਇਹ ਤੁਹਾਨੂੰ ਡਿਟੇਲ 'ਚ ਨੈਕਸਟ ਵਲੋਗ ਵੀ ਦੱਸਾਂਗਾ ਮੈਂ ਦੇਖਦਾ ਵਾਂ ਮੈਂ ਕੰਮ ਸ਼ੁਰੂ ਕਰ ਦਾਂਗਾ ਇਹਦੇ 'ਤੇ ਵੀ ਛੇਤੀ ਹੋਈ ਮੈਨੂੰ ਇਹ ਆ ਪਹਿਲਾਂ ਆਹ ਤਿਆਰ ਕਰਕੇ ਅਤੇ ਇਹਦੀ ਪਰਫੋਰਮੈਂਸ ਚੈੱਕ ਕਰ ਲੈਂਦੇ ਆਪਾਂ ਟਰੈਕਟਰ 'ਤੇ ਕਿੱਦਾਂ ਦੀ ਹੈ ਵਧੀਆ ਹੋਈ ਅਤੇ ਫਿਰ ਆਪਾਂ ਪ੍ਰਿੰਟ ਕਰ ਲਾਂਗੇ ਠੀਕ ਹੈ ਹੋਰ ਇੱਕ ਚੀਜ਼ ਮੈਨੂੰ ਸਹੀ ਲੱਗਣ ਦੀ ਹੈ ਦੇਖਦੇ ਹਾਂ ਬਾਕੀ ਕਿਹੜੀ ਸਾਈਡ ਦਾ ਇਹ ਹੈ ਇੱਧਰਲੀ ਸਾਈਡ ਦਾ ਹੀ ਆ ਠੀਕ ਹੈ ਇੱਦਾਂ ਲੱਗੂਗਾ ਟਾਇਰ ਵੈਸੇ ਵੱਡੇ ਨੇ ਹੈ ਨਾ ਸ਼ੋਅ ਦੇ ਹਿਸਾਬ ਨਾਲ ਟਾਇਰ ਵੱਡੇ ਨੇ ਬਾਕੀ ਚਲੋ ਕੋਈ ਚੱਕਰ ਨਹੀਂ ਆ ਬਲਦ ਗੱਡਾ ਹੈ ਲੱਗਦਾ ਕੋਈ ਨਹੀਂ ਦੇਖਦੇ ਹਾਂ ਕੀ ਬਣਦਾ ਹੁਣ ਪੰਗਾ ਲਿਆ ਹੈ ਅਤੇ ਕੁਛ ਨਾ ਕੁਛ ਕਰਾਂਗੇ ਚਲੋ ਮੈਂ ਨੈਕਸਟ ਪਾਰਟ ਪ੍ਰਿੰਟ ਕਰਨਾ ਲਾ ਦਿੰਦਾ ਵਾਂ ਅਤੇ ਸਵੇਰੇ ਮਿਲਦੇ ਹਾਂ ਫਿਰ ਸਵੇਰੇ ਵਲੋਗ ਐਂਡ ਕਰਾਂਗੇ ਵਲੋਗ ਕਹਿ ਲਓ ਵੀਡੀਓ ਕਹਿ ਲਓ ਕੁਛ ਵੀ ਕਹਿ ਲਓ ਸਵੇਰੇ ਐਂਡ ਕਰਾਂਗੇ ਠੀਕ ਆ ਵੈਸੇ ਵੀ ਆਪਣੀਆਂ ਵੀਡੀਓ ਜ਼ਿਆਦਾਤਰ ਹੁਣ ਨਾ ਸ਼ਾਮ ਨੂੰ ਸ਼ੂਟ ਹੁੰਦੀਆਂ ਨੇ ਰਾਤ ਨੂੰ ਹੀ ਕੰਮ ਹੁੰਦਾ ਜ਼ਿਆਦਾ ਚਲੋ ਠੀਕ ਆ ਮਿਲਦਾ ਤੁਹਾਨੂੰ ਮੈਂ ਸਵੇਰੇ ਲਓ ਵੀ ਮੁੰਡਿਓ ਨੈਕਸਟ ਡੇ ਟਾਈਮ ਦੇਖ ਲਓ ਇੱਥੇ 6:30 ਦਾ ਟਾਈਮ ਹੈ ਅਤੇ ਆਹ ਦੇਖੋ ਇੱਥੇ ਨਾ ਮੈਂ ਸਵੇਰੇ ਉੱਠ ਕੇ ਪ੍ਰਿੰਟ ਕਰਨਾ ਲਾਇਆ ਸੀਗਾ ਟਰਾਲੀ ਦਾ ਤੀਜਾ ਪਾਰਟ ਅਤੇ ਜਸਟ ਹੁਣ ਅਜੇ ਪ੍ਰਿੰਟਰ ਨੂੰ ਵਿੱਚ ਹੀ ਬੰਦ ਕਰਤਾ ਕਿਉਂਕਿ ਕੁਛ ਚੇਂਜਿਸ ਆਏ ਨੇ ਪਲੈਨ ਦੇ ਵਿੱਚ ਅਤੇ ਆਹ ਦੇਖੋ ਆਹ ਦੋ ਪਾਰਟ ਪ੍ਰਿੰਟ ਕਰ ਲਏ ਸੀ ਮੈਂ ਰਾਤ ਹੀ ਅਤੇ ਦੂਜਾ ਪਾਰਟ ਵੀ ਰਾਤ ਪ੍ਰਿੰਟ ਹੋ ਗਿਆ ਸੀ ਪਰ ਮੈਂ ਸੌਂ ਗਿਆ ਅਤੇ ਉਦੋਂ ਬਾਅਦ ਫਿਰ ਪ੍ਰਿੰਟਰ ਬੰਦ ਹੀ ਨਹੀਂ ਕੀਤਾ ਪ੍ਰਿੰਟਰ ਸਵੇਰੇ ਉੱਠ ਕੇ ਬੰਦ ਕੀਤਾ ਮੈਂ ਅਤੇ ਟਰਾਲੀ ਵੈਸੇ ਤਾਂ ਠੀਕ ਹੈ ਵੀ ਇੱਦਾਂ ਲੁੱਕ ਵੀ ਵਧੀਆ ਟਾਇਰ ਥੋੜ੍ਹੇ ਜਿਹੇ ਵੱਡੇ ਨੇ ਕੋਈ ਚੱਕਰ ਨਹੀਂ ਗਾ ਚੱਲ ਜਾਣਗੇ ਪਰ ਨਾ ਟਰਾਲੀ ਦੀ ਜਿਹੜੀ ਚੌੜਾਈ ਹੈ ਉਹ ਬਹੁਤ ਜ਼ਿਆਦਾ ਹੈ ਜਿੰਨੀ ਪਹਿਲਾਂ ਵੱਡੀ ਟਰਾਲੀ ਸੀ ਉਸ ਹਿਸਾਬ ਨਾਲ ਚੌੜਾਈ ਤਾਂ ਠੀਕ ਸੀਗੀ ਪਰ ਹੁਣ ਦੇ ਹਿਸਾਬ ਨਾਲ ਨਾ ਟਰਾਲੀ ਬਹੁਤ ਜ਼ਿਆਦਾ ਚੌੜੀ ਆ ਦੇਖੋ ਡਬਲ ਟਾਇਰ ਹੋਣ ਦੇ ਬਾਵਜੂਦ ਵੀ ਕਿੰਨੀ ਚੌੜੀ ਲੱਗਣ ਦੀ ਹੈ ਟਰਾਲੀ ਇਸ ਯਾਰ ਮੈਂ ਸੋਚਣ ਦਿਆ ਸੀ ਕਿ ਟਰਾਲੀ ਨੂੰ ਨਾ ਛੋਟਾ ਕਰਦੇ ਹਾਂ ਦੋਵਾਂ ਪਾਸਿਓਂ ਨਾ ਇੱਥੋਂ 10-10 mm ਦੋਵਾਂ ਪਾਸਿਓਂ ਟਰਾਲੀ ਕੱਟ ਦਿੰਦਾ ਮੈਂ ਲੈਂਡ ਮਾਰ ਕੇ ਗਰੈਂਡਰ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਕੱਟ ਕੇ ਅਤੇ ਜਿਹੜੀ ਟਾਇਰਾਂ ਦੀ ਸਮੱਸਿਆ ਆਊਗੀ ਉਹਦਾ ਹੱਲ ਕੋਈ ਹੋਰ ਲੱਭ ਲਾਂਗੇ ਵੀ ਉਹ ਬਾਅਦ 'ਚੋਂ ਦੇਖ ਲੈਂਦੇ ਇੱਕ ਵਾਰੀ ਫਿੱਟ ਕਰਕੇ ਸਾਰਾ ਦੇਖ ਲਾਂਗੇ ਜੇ ਟਾਇਰ ਬਾਹਲੇ ਬਾਹਰ ਨੂੰ ਲੱਗੇ ਵੀ ਵਧੀਆ ਨਾ ਲੱਗੇ ਵੇਖਣ 'ਚ ਅਤੇ ਫਿਰ ਨਾ ਇਹ ਟਾਇਰ ਆਪਾਂ ਸਿੰਗਲ ਸਿੰਗਲ ਕਰ ਦਾਂਗੇ ਮੌਕੇ 'ਤੇ ਡਬਲ ਟਾਇਰ ਪਾਏ ਹੋਏ ਨੇ ਡਬਲ ਟਾਇਰ 'ਤੇ ਤਾਂ ਪਾਏ ਸੀਗੇ ਕਿਉਂਕਿ ਟਰਾਲੀ ਵੱਡੀ ਸੀਗੀ ਮਿੱਟੀ ਬਹੁਤ ਜ਼ਿਆਦਾ ਆਉਂਦੀ ਸੀ ਵਿੱਚ ਅਤੇ ਮੈਨੂੰ ਇਹ ਸੀ ਵੀ ਸਿੰਗਲ ਟਾਇਰ ਦੱਬ ਜਾਊਗਾ ਇਸ ਕਰਕੇ ਫਿਰ ਡਬਲ ਟਾਇਰ ਪਾਤਾ ਸੀਗਾ ਹੁਣ ਟਰਾਲੀ ਛੋਟੀ ਹੋ ਗਈ ਹੈ ਮਿੱਟੀ ਵੀ ਇੰਨੀ ਜ਼ਿਆਦਾ ਨਹੀਂ ਆਉਣੀ ਲੋਡ ਵੀ ਘੱਟ ਆਉਣਾ ਇਸ ਕਰਕੇ ਫਿਰ ਸਿੰਗਲ ਟਾਇਰ ਵੀ ਚੱਲ ਜੂਗਾ ਕੋਈ ਚੱਕਰ ਨਹੀਂ ਗਾ ਠੀਕ ਹੈ ਅਤੇ ਇਹਦੇ ਤੁਹਾਨੂੰ ਮੱਥਾ ਮਾਰਨਾ ਪੈਣਾ ਅਤੇ ਉਸ ਦੇ ਨਾਲ ਇੱਥੇ ਮੈਂ ਰਾਤ ਇੱਕ ਹੋਰ ਟਰਾਲੀ ਡਿਜ਼ਾਇਨ ਕਰ ਲਈ ਪ੍ਰੋਪਰ ਸਾਰੀ ਠੀਕ ਹੈ ਆਹ ਦੇਖ ਲਓ ਅਤੇ ਮੇਰਾ ਪਲੈਨ ਹੈ ਇਹਨੂੰ ਸਿੰਗਲ ਟਾਇਰ ਪਾਉਣ ਦਾ ਇੱਦਾਂ ਥੋੜ੍ਹਾ ਜਿਹਾ ਚੌੜਾ ਟਾਇਰ ਹੈ ਸਿੰਗਲ ਪਾ ਦਿੰਦੇ ਹਾਂ ਅਤੇ ਆਹ ਜਿਹੜੀ ਵੀਡੀਓ ਨਾ ਫਿਰ ਆਪਾਂ ਇੱਥੇ ਐਂਡ ਕਰਦੇ ਹਾਂ ਕਿਉਂਕਿ ਨੈਕਸਟ ਡੇ ਸਟਾਰਟ ਹੋ ਚੁੱਕਿਆ ਅਤੇ ਨੈਕਸਟ ਵੀਡੀਓ 'ਚ ਤੁਹਾਨੂੰ ਫਿਰ ਪਤਾ ਲੱਗ ਜੂਗਾ ਅਤੇ ਇਹਦੀ ਹੁਣ ਮੈਂ ਵੀਡੀਓ 'ਤੇ ਸ਼ੂਟ ਕਰਦਾ ਨਹੀਂ ਦੂਜੇ ਚੈਨਲ ਵਾਸਤੇ ਠੀਕ ਹੈ ਇਹਨੂੰ ਅਪਗ੍ਰੇਡ ਕਰਦੇ ਹਾਂ ਦੀ ਇਸ ਕਰਕੇ ਵਲੌਗ 'ਚ ਤੁਹਾਨੂੰ ਪਤਾ ਲੱਗ ਜੂਗਾ ਨਵੀਂ ਟਰਾਲੀ ਜਿਹੜੀ ਬਣਾਉਣੀ ਹੈ ਉਹਨੂੰ ਹੋ ਸਕਦਾ ਮੈਂ ਅਸੈਂਬਲ ਕਰਦਾ ਠੀਕ ਹੈ ਉਹ ਟਾਈਮ ਦੱਸੂਗਾ ਕੀ ਬਣਦਾ ਅਤੇ ਫਿਲਹਾਲ ਹੁਣ ਆਹ ਵੀਡੀਓ ਆਪਣੀ ਇੱਥੋਂ ਤੱਕ ਹੀ ਹੈ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਮੌਕੇ 'ਤੇ ਹੁਣ ਸ਼ਕਲ ਵਿਖਾ ਨਹੀਂ ਸਕਦਾ ਮੈਂ ਅਤੇ ਚਲੋ ਮਿਲਦੇ ਹਾਂ ਓਕੇ ਬਾਏ ਟਾਟਾ।